ਸੁਣਾ ਲੈ ਕਰ ਬੜੀ ਉਹ ਸਾਰਾ ਦਿਨ ਮੈਂ ਵੀ ਵਿਹਲੀ ਹੁੰਨੀ ਆ ਇੱਥੇ ਭਲਾ तू इत खड़ा हाले जा नहीं आता जिथो तू जाना तेरी चलो जिन्हें साडा हसदा वसदा घर पट के रखता ओ ना जिंदर सैना तेरा घर पट्टन विच इहदे प्यो दा कोई कसूर नहीं कसूर तो सगो किसी होर दा ही है किसी होर दा कसूर है हां इह की बोली जाना रंगी रामा तू हां जिंदर सैना मैनूं पता तेरे घर दी कहानी दा तेरा भरा बेकसूर है मैनूं बस दे रस दे घर पारन विच बड़ा स्वाद आउंदा सी मैं किसे नूं हसदे खेडदे देख नहीं सी सकदा तेरा भरा सुखा जिहदे नाल कुछ साल पहला मेरी तू तू मैं हो गई सी ओदी कहानी दसदा मैं तेनू तेनू की कहा तू ही गल पैनी है और कौन है थे? फिर तेनू तो नहीं कहा कुछ कह देगा तू मैनू पंचायत नु सद के कर दे हीला तेनू बाला पता हो डुडे जिया तेरे प्यो दी नहीं पींदा आपदी पीना बई आपदी पींदा नाले होर आई डकूंगा मैं तां कोई ना मार गुस्से नूं रंगी रामा जा कर मैं तां भग दूं आ देख किवें खड़िया जेड़ी पंचायत नूं सदना आ जाना इज्जत नाला सदली करा दी जिहड़ा कुछ कराउणा मेरा होली वाले दिन मैं तुरे जा रहा सी
ते तेरे गेट राही तेरे घर अंदर झाती मारी। थोड़ी मां दी गंदियां लातां दी मेरे सौलिया ने डकता पता नहीं जम जम के सिट देंदे ने खड़ो थोड़ी मां नूं थोड़ी सियाणा बंदा तो भाई सियाणी गल करूंगा हुण देख रंगी दे रंग
ਬਾਬੇ ਮੈਨੂੰ ਲੱਗਦਾ ਨਾ ਪੜ੍ਹਾਈ ਨੇ ਵੇੜ ਕੇ ਮੈਨੂੰ ਹੁਣ ਬਾਈ ਨਾਲ ਕੋਈ ਕੰਮ ਧੰਦਾ ਕਰਾ ਲੈਣਾ ਚਾਹੀਦਾ। ਜਿਵੇਂ ਤੇਰੀ ਮਰਜ਼ੀ ਹੈ ਪੁੱਤ। ਬਾਬੀ ਜੇ ਤੁਸੀਂ ਵੀ ਪੁੱਤ ਕਹਿ ਲੈਣਾ ਸੌਂ ਲੱਗੇ ਰੱਬ ਦੀ ਬਾਬੀ, ਮੈਨੂੰ ਤਾਂ ਬਾਹਲਾ ਚੰਗਾ ਲੱਗਦਾ ਬਾਬੀ। ਤੂੰ ਤਾਂ ਮੈਨੂੰ ਪੁੱਤਾਂ ਤੋਂ ਵੀ ਵੱਧ ਕੇ ਆ। ਬਾਬੀ ਐਂ ਦੱਸ ਜੇ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੇ ਕੋਲ ਪੁੱਤਰ ਹੋ ਗਿਆ ਫਿਰ ਵੀ ਮੈਨੂੰ ਇੰਨਾ ਪਿਆਰ ਕਰੋਗੇ ਬਾਬੀ? ਹਾਂ ਪੁੱਤ, ਉਹ ਮੇਰਾ ਛੋਟਾ ਪੁੱਤ ਹੋ ਤੇ ਤੂੰ ਮੇਰਾ ਵੱਡਾ ਪੁੱਤ। ਮੈਂ ਮਰਦੇ ਦਮ ਤੱਕ ਵੀ ਤੁਹਾਨੂੰ ਦੋਨਾਂ ਨੂੰ ਇੰਨਾ ਹੀ ਪਿਆਰ ਕਰੂੰਗੀ। ਖੜ ਜਾ, ਮੈਂ ਤੁਹਾਡੀ ਕਤੀੜ ਦੀ। ਕੀ ਹੋ ਗਿਆ ਜੀ ਤੁਹਾਨੂੰ? ਅੱਡਾ ਤੇਰਾ ਪਰਦਾ ਲਾ ਦੇ। ਕੀ ਤੁਸੀਂ ਗੱਲ ਤਾਂ ਦੱਸੋ ਕੀ ਹੈ ਬਾਪੂ ਜੀ? ਦਿਮਾਗ ਟਿਕਾਣੇ ਹੈ ਤੇਰਾ? ਉਹ ਦਿਮਾਗ ਤਾਂ ਹੁਣ ਟਿਕਾਣੇ ਆਇਆ ਮੇਰਾ ਜਦੋਂ ਲੋਕਾਂ ਨੇ ਸ਼ੀਸ਼ਾ ਦਿਖਾਤਾ ਮੈਨੂੰ। ਆਹੋ, ਜਿਵੇਂ ਤੁਹਾਨੂੰ ਕੁਝ ਪਤਾ ਹੀ ਨਹੀਂ ਹੁੰਦਾ ਮੇਰੇ ਜਾਣ ਮਗਰੋਂ ਕੀ ਖੇ ਖਾਂਦੇ ਨੇ ਇਹ। ਇਹ ਸਭ ਝੂਠ ਹੈ ਬਾਈ, ਜ਼ਰੂਰ ਤੇਰੇ ਕਿਸੇ ਨੇ ਕੰਨ ਭਰੇ ਨੇ ਬਾਈ। ਉਹ ਤਾਂ ਚੁੱਪ ਕਰ ਜਾ, ਨਿਕਲ ਜਾ ਮੇਰੇ ਘਰੋਂ। ਬਸ ਬਸ ਨਿਕਲ ਜਾ ਮੇਰੇ ਘਰੋਂ। ਫਿਰ ਮੈਨੂੰ ਕਰ ਦੋ ਨਾਲੇ ਵਸਾ ਲੈ ਆ ਬਦਕਾਰ ਦੀਵੀ ਨੂੰ। ਬਾਈ ਐ ਨਾ ਬੋਲ, ਮੈਂ ਤੇਰੇ ਮੂਹਰੇ ਹੱਥ ਬੰਨਦਾ, ਭਾਬੀ ਮੈਨੂੰ ਮਾਮਾ ਵਰਗੀ ਆ। ਜੇ ਤੂੰ ਚਾਹੁੰਦਾ ਮੈਂ ਬਾਹਰਲੇ ਘਰ ਚੱਲ ਜਾਣਾ ਬਾਈ। ਉਹ ਤੂੰ ਜਿੱਥੇ ਮਰਜ਼ੀ ਜਾ, ਜਦ ਤੋਂ ਬਾਅਦ ਇਹ ਘਰ 'ਚ ਵੜ ਗਿਆ ਲੱਤਾਂ ਵੜ ਦੂੰ ਮੇਰੇ ਸਲੇ ਦੀਆਂ। ਉਹਦੇ ਜ਼ਿਆਦਾ ਦਰਿਆ ਗਾਉਂਦੇ ਨਾ, ਤੁਸੀਂ ਉਹਦੇ ਨਾਲ ਹੀ ਦਫ਼ਾ ਹੋ ਜਾਓ। ਬੇਬੇ ਬਾਈ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਠੀਕ ਹੈ ਪੁੱਤ, ਪਰ ਅਸੀਂ ਵੀ ਤੇਰੇ ਨਾਲ ਹੀ ਚੱਲਦੇ ਹਾਂ। ਮੇਰਾ ਆਪਣਾ ਹੀ ਮੈਨੂੰ ਕਿਉਂ ਪਰਾਇਆ ਲੱਗਦਾ, ਮੇਰਾ ਆਪਣਾ ਹੀ ਮੈਨੂੰ ਕਿਉਂ ਪਰਾਇਆ ਲੱਗਦਾ। ਕਿਸੇ ਵੈਰੀ ਦੀਆਂ ਗੱਲਾਂ ਵਿੱਚ ਆਇਆ ਲੱਗਦਾ, ਮੇਰਾ ਆਪਣਾ ਹੀ ਮੈਨੂੰ ਕਿਉਂ ਪਰਾਇਆ ਲੱਗਦਾ। ਛੋਟੇ ਹੁੰਦੇ ਦੁੱਧ ਪੀਂਦੇ ਸੀ, ਗਲਾਸ ਸਾਡਾ ਇੱਕ ਸੀ, ਮੇਰੀ ਮਾਂ ਦਾ ਧਿਆਨ ਹਰ ਪਲ ਸਾਡੇ ਵਿੱਚ ਸੀ, ਵੀਰ ਰੱਬ ਸੀ ਜੋ ਵੈਰੀ ਕਿਉਂ ਬਣਾਇਆ ਲੱਗਦਾ। ਕਿਸੇ ਵੈਰੀ ਦੀਆਂ ਗੱਲਾਂ ਵਿੱਚ ਆਇਆ ਲੱਗਦਾ, ਮੇਰਾ ਆਪਣਾ ਹੀ ਮੈਨੂੰ ਕਿਉਂ ਪਰਾਇਆ ਲੱਗਦਾ। ਚੰਨ ਦੀ ਉਹ ਚਾਨਣੀ ਦੇ ਵਰਗਾ ਸਵਾਸੀ ਜੋ ਸੌਣ ਦੇ ਮਹੀਨੇ ਦਿਓ ਠੰਡੜੀ ਹਵਾ ਸੀ ਜੋ, ਕਿਸੇ ਵੈਰੀ ਨੇ ਤੰਦੂਰ ਜੋ ਤਪਾਇਆ ਲੱਗਦਾ। ਕਿਸੇ ਵੈਰੀ ਦੀਆਂ ਗੱਲਾਂ ਵਿੱਚ ਆਇਆ ਲੱਗਦਾ, ਮੇਰਾ ਆਪਣਾ ਹੀ ਮੈਨੂੰ ਕਿਉਂ ਪਰਾਇਆ ਲੱਗਦਾ। ਅਕੇ ਜੀ, ਹਮ ਪੰਚਾਇਤ ਬੁਲਾਏਗੇ, ਹੀਲਾ ਕਰੇਂਗੇ। ਹੁਣ ਆਪਦੇ ਵਾਰੀ ਕਿੱਧਰ ਗਈਆਂ ਪੰਚਾਇਤਾਂ, ਜਦੋਂ ਦਿਖਾ ਤੇ ਰੰਗੀ ਰਾਮ ਨੇ ਰੰਗ। ਆ ਚੱਕ ਬਈ, ਦੇਖ ਰਾਜੀ ਅਲਵੇ ਦਾ ਆਦੀਆ। ਵਾਹ ਓਏ ਰੰਗੀ ਰਾਮਾ, ਆ ਰੰਗ, ਇਹ ਤਾਂ ਰੰਗ ਤੇਰੇ ਚੱਲ ਪਏ ਦੇ ਨੇ ਬਈ, ਹੁਣ ਦੇਖੀ ਰੰਗੀ ਰਾਮ ਦੇ ਰੰਗ। ਆਉਣ ਦੇ ਨਿਊ ਟੀਵੀ ਜਾਂਦਾ ਜੀ।
ਦੇਖੀ ਰੰਗੀ ਰਾਮ ਤੇ ਰੰਗ ਰੰਗ ਤਾਂ ਰੰਗੀ ਰਾਮਾ ਉੱਪਰ ਵਾਲੇ ਦੇ ਕਸੂਤੇ ਹੁੰਦੇ ਨੇ। ਗਿੰਦਰ ਬਾਈ ਸੁੱਖਾ ਤਾਂ ਬੇਕਸੂਰ ਸੀ, ਕਸੂਰਵਾਰ ਤਾਂ ਮੈਂ ਸੀ ਬਾਈ। ਉਹ ਤੂੰ ਮਾਰ ਲਾ ਬਾਈ, ਗਿੰਦਰ ਮਾਰ ਲਾ। ਮੈਨੂੰ ਪਤਾ ਮੈਂ ਪਾਪ ਜੋ ਕੀਤਾ, ਮੇਰਾ ਪਾਪ ਮਾਫੀ ਦੇਣ ਦੇ ਕਾਬਲ ਤਾਂ ਨਹੀਂ ਬਾਈ, ਪਰ ਰੱਬ ਨੇ ਤਾਂ ਮੈਨੂੰ ਉਸੇ ਵਕਤ ਸਜ਼ਾ ਦੇ ਦਿੱਤੀ ਸੀ। ਆ ਦੇਖ ਮੇਰੀ ਲੱਤ। ਚੰਗੇ ਆਈਆਂ ਬੁਰੇ ਆਈਆਂ ਬਾਚੇ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਰਨੀ ਆਪੋ ਆਪਣੀ ਕਿ ਨੇੜੇ ਕੇ ਦੂ। ਜਾ ਓਏ ਕਮੀਣਿਆ, ਤੈਨੂੰ ਤਾਂ ਨਰਕਾਂ ਚ ਵੀ ਨਹੀਂ ਢੋਈ ਮਿਲਦੀ। ਦੀਪੂ ਓ ਪੁੱਤ ਦੀਪੂ, ਦੀਪੂ ਮੈਨੂੰ ਮਾਫ ਕਰ ਦੇ ਪੁੱਤ। ਫਿਰ ਮੇਰੀ ਇੱਕ ਸ਼ਰਤ ਆ ਤਾਇਆ ਜੀ, ਜੇ ਮੰਨੋਗੇ ਤਾਂ ਮਾਫ ਕਰੂੰ। ਬੋਲ ਬੋਲ ਪੁੱਤ, ਮੈਨੂੰ ਤੇਰੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਨੇ। ਤੁਹਾਨੂੰ ਮੇਰੇ ਨਾਲ ਹੋਲੀ ਖੇਡਣੀ ਪਊ। ਉਹ ਸਾਡੀ ਕਾਹਦੀ ਹੋਲੀ ਆ ਪੁੱਤਰਾ, ਸਾਡੇ ਰੰਗ ਤਾਂ ਹੁਣ ਫਿੱਕੇ ਪੈ ਗਏ। ਨਾ ਨਾ ਤਾਇਆ ਜੀ, ਤੁਹਾਡੇ ਤਾਂ ਰੰਗ ਹੁਣ ਵੀ ਗੂੜੇ ਨੇ। ਲੈ ਫਿਰ ਲਾ ਦੇ ਰੰਗ ਪੁੱਤ। ਕਿੱਥੇ ਪੁੱਤ? ਮੇਰੇ ਘਰੇ, ਨਾਲੇ ਤੁਹਾਨੂੰ ਨਾਲੇ ਮੇਰੀ ਤਾਈ ਨੂੰ। ਪਰ ਪੁੱਤ ਤੇਰੇ ਮੰਮੀ ਪਾਪਾ? ਤਾਇਆ ਜੀ ਉਹ ਤੁਹਾਨੂੰ ਬਹੁਤ ਯਾਦ ਕਰਦੇ ਨੇ, ਉਹਨਾਂ ਨੇ ਹੀ ਮੈਨੂੰ ਰੰਗ ਲਾਉਣ ਨੂੰ ਭੇਜਿਆ। ਓ ਪੁੱਤ ਹਰਮੇਲ ਕੁਰੇ, ਮੀ ਹਰਮੇਲ ਕੁਰੇ। ਹਾਂਜੀ। ਆ ਬਾਹਰ ਆ ਭੱਜ ਕੇ ਗਿਰਾ। ਉਹ ਰੋਂਦੀ ਕਿਉਂ ਐ? ਹੈ ਕਮਲੀ, ਚੱਲ ਕੇ ਰਾਜਾ ਹੋਲੀ ਖੇਡਣ ਚੱਲੀਏ। ਕਿੱਥੇ? ਉਹ ਤੂੰ ਚੱਲ ਤਾਂ ਸਹੀ, ਲਿਆ ਪੁੱਤਰਾ ਦੀਪੂ ਤੇਰੀ ਤਾਈ ਨੂੰ। ਉਹ ਚੱਲ ਮੇਰਾ ਪੁੱਤ ਚੱਲੀਏ। ਲਹੂ ਦੇ ਰਿਸ਼ਤੇ ਰੱਬ ਨੇ ਆਪ ਬਣਾਏ ਹੁੰਦੇ ਨੇ, ਲਹੂ ਦੇ ਰਿਸ਼ਤੇ ਰੱਬ ਨੇ ਆਪ ਬਣਾਏ ਹੁੰਦੇ ਨੇ। ਵੱਖਰੇ ਹੋਵਣ ਚੁੱਲ੍ਹੇ ਨਾ ਪਰਾਏ ਹੁੰਦੇ ਨੇ, ਲਹੂ ਦੇ ਰੱਬ ਨੇ ਆਪ ਬਣਾਏ ਹੁੰਦੇ ਨੇ।
रब ने आप बनाए हुंदे ने। वख रुखां तों कदे ना मित्रो हुंदियां शामां ने, कद ओ मोदे पन्ने पाड़े दस दो मावां ने। जिगर दे टोटियां फट जिगर दे लाए हुंदे ने, लहू दे रिश्ते रब ने आप बनाए हुंदे ने। लहू दे रब ने आप बनाए हुंदे ने। वीर वीरां दियां सदा ही जगते वावां हुंदियां ने, दुख सुख दे होवन साथी वग दियां सावां हुंदियां ने। लख पै जन फिक्कां काले हम साए हुंदे ने, लहू दे रिश्ते रब ने आप बनाए हुंदे। ਮੇਰੀਆਂ ਸਾਰੀਆਂ ਗਲਤੀਆਂ ਮਾਫ ਕਰ ਦੇਵੇ ਬੇ, ਮੈਂ ਤਾਂ ਕਿੱਡਾ ਵੱਡਾ ਪਾਪ ਹੋ ਗਿਆ ਸੀ, ਮੈਂ ਤਾਂ ਕਿੱਡਾ ਵੱਡਾ ਪਾਪ ਹੋ ਗਿਆ ਸੀ ਬੇਬੇ। ਬਸ ਪੁੱਤਰਾ ਬਸ, ਜੇ ਕੋਈ ਸਵੇਰ ਦਾ ਭੁੱਲਿਆ ਸ਼ਾਮ ਨੂੰ ਕਰਿਆ ਜੇ ਤੁਹਾਨੂੰ ਭੁੱਲਿਆ ਨਹੀਂ ਆਖਦੇ। ਚੰਗਾ ਕੀਤਾ, ਚੰਗਾ ਕੀਤਾ ਤੈਨੂੰ ਰੱਬ ਨੇ ਮੱਤ ਦੇ ਦਿੱਤੀ, ਚੰਗਾ ਕੀਤਾ। ਇੱਧਰ ਕੀ ਦੇਖਦੇ ਹੋ, ਮੇਰਾ ਪੁੱਤ ਤਾਂ ਆ ਤੀ।